ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਓ ਅੱਜ ਆਪਾਂ ਨਵਾਂ ਡਿਜ਼ਾਈਨ ਬਣਾਉਣਾ ਸਿੱਖਦੇ ਹਾਂ। ਅੱਜ ਮੈਂ ਤੁਹਾਨੂੰ ਆ ਡਿਜ਼ਾਈਨ ਬਣਾਉਣਾ ਦੱਸਦੀ ਹਾਂ। ਇਹ 3 ਪਲਾਈ ਦੀ ਉੱਨ ਤੇ ਡਿਜ਼ਾਈਨ ਮੈਂ ਬਣਾ ਕੇ ਤਿਆਰ ਕੀਤਾ ਵਾ। ਮੇਰੇ ਕਿੰਨੇ ਵਿਊਵਰਸ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਸਾਨੂੰ ਪਲਾਈ ਵਾਲੀ ਉੱਨ ਤੇ ਜਿਹੜਾ ਕੋਈ ਡਿਜ਼ਾਈਨ ਬਣਾਉਣਾ ਦੱਸੋ ਕਿ ਪਲਾਈ ਵਾਲੀ ਉੱਨ ਤੇ ਆਪਾਂ ਕਿਸ ਤਰ੍ਹਾਂ ਡਿਜ਼ਾਈਨ ਬਣਾਵਾਂਗੇ। ਇਹ ਵੇਖੋ ਮੈਂ ਕੁੜਤਾ ਬਣਾ ਕੇ ਤਿਆਰ ਕੀਤਾ ਆਪਣੀ ਗੁੜੀਆ ਦਾ, ਤੇ ਇਹ ਹੁਣ ਮੈਂ ਤੁਹਾਨੂੰ ਡਿਜ਼ਾਈਨ ਬਣਾ ਕੇ ਵਿਖਾਉਣੀ ਹੈ ਕਿ ਆਪਾਂ 3 ਪਲਾਈ ਦੀ ਉੱਨ ਤੇ ਕਿਸ ਤਰ੍ਹਾਂ ਡਿਜ਼ਾਈਨ ਬਣਾਵਾਂਗੇ। 3 ਪਲਾਈ ਦੀ ਉੱਨ ਜਿਹੜੀ ਹੁੰਦੀ ਉਹ ਥੋੜੀ ਜਿਹੀ ਫਰ ਵਾਲੀ ਹੁੰਦੀ ਆ। ਉਹਨ ਤੇ ਆਪਾਂ ਥੋੜਾ ਇਸ ਤਰ੍ਹਾਂ ਵਿਰਲਾ ਤੇ ਥੋੜਾ ਖੁੱਲਾ ਖੁੱਲਾ ਜਿਹੜਾ ਡਿਜ਼ਾਈਨ ਉਹੀ ਬਣਾਵਾਂਗੇ ਤੇ ਉਹ ਹੀ ਜ਼ਿਆਦਾ ਮਤਲਬ ਦਿਖਦਾ ਵਾ। ਜੇ ਆਪਾਂ ਬਹੁਤਾ ਛੋਟਾ ਛੋਟਾ ਡਿਜ਼ਾਈਨ ਬਣਾਵਾਂਗੇ ਉਹ ਨਹੀਂ ਦਿਖੂਗਾ। ਹੁਣ ਆ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਦੀ ਹਾਂ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਆ ਉਹਨੇ ਵੀ ਮੈਂ ਵੇਖੋ 3 ਪਲਾਈ ਦੀ ਲਈ ਹੋਈ ਆ ਤਾਂ ਕਿ ਤੁਹਾਨੂੰ ਡਿਜ਼ਾਈਨ ਦੀ ਚੰਗੀ ਤਰ੍ਹਾਂ ਸਮਝ ਲੱਗੇ। ਇਹ ਜਿਹੜਾ ਆਪਣਾ ਡਿਜ਼ਾਈਨ ਹੈਗਾ ਵਾ ਇਹ 9 ਫੰਦਿਆਂ ਦਾ ਡਿਜ਼ਾਈਨ ਆ। ਜਦੋਂ ਵੀ ਆਪਾਂ ਸਿਲਾਈ ਤੇ ਫੰਦੇ ਪਾਉਣੇ ਆ 9 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾਉਣੇ ਆ, ਪਲੱਸ 4 ਫੰਦੇ ਆਪਾਂ ਜਿਹੜੇ ਵੱਧ ਪਾਵਾਂਗੇ ਤਾਂ ਕਿ ਆਪਣਾ ਡਿਜ਼ਾਈਨ ਦੋਨਾਂ ਸਾਈਡਾਂ ਤੋਂ ਇੱਕ ਬਰਾਬਰ ਸ਼ੁਰੂ ਹੋਵੇ। ਹੁਣ ਮੈਂ 31 ਫੰਦੇ ਪਾਏ ਆ ਸਿਲਾਈ ਤੇ 2 ਸਿਲਾਈਆਂ ਜਿਹੜੀਆਂ ਪਲੇਨ ਚੜਾ ਲਈਆਂ। ਹੁਣ ਇੱਧਰ ਮੈਂ ਪਹਿਲੇ 2 ਫੰਦੇ ਸਿੱਧੇ ਉਣੂੰਗੀ, ਜਿਹੜੇ ਆਪਣੇ ਸਾਰੇ ਡਿਜ਼ਾਈਨ ਦੇ ਵਿੱਚ ਸਿੱਧੇ ਸਿੱਧੇ ਫੰਦੇ ਆਉਣਗੇ। ਹੁਣ ਧਾਗਾ ਮੈਂ ਪਿੱਛੇ ਰੱਖੂੰਗੀ, ਅੱਗੇ ਨੂੰ 3 ਫੰਦੇ ਉਣੂੰਗੀ। ਇਹ ਆਪਣੀ ਇੱਥੇ ਜਾਲੀ ਬਣ ਜੂਗੀ। 1 2 3 ਧਾਗਾ ਪਿੱਛੇ ਕਰਕੇ ਹੁਣ ਇੱਥੇ ਆਪਾਂ 3 ਫੰਦਿਆਂ ਦਾ 1 ਫੰਦਾ ਕਰਨਾ ਵਾ। ਉਹ ਆਪਾਂ ਇਸ ਤਰ੍ਹਾਂ ਕਰਾਂਗੇ। 2 ਫੰਦੇ ਪਹਿਲਾਂ ਇਸ ਸਿਲਾਈ ਤੇ ਲਾ ਕੇ ਇਹਨੂੰ ਉਣ ਲਿਆ, ਇਹਨਾਂ 2 ਫੰਦਿਆਂ ਨੂੰ ਇਹਦੇ ਉੱਪਰੋਂ ਦੀ ਉਲਟਾ ਦਾਂਗੇ। ਇਸ ਤਰੀਕੇ ਅੱਗੇ ਫੇਰ ਆਪਾਂ 3 ਫੰਦੇ ਉਲਟੇ ਉਣਾਂਗੇ। 1 2 3 ਹੁਣ ਧਾਗਾ ਆਪਾਂ ਇੱਥੇ ਅੱਗੇ ਰੱਖਾਂਗੇ ਤੇ ਇੱਥੋਂ ਸਿੱਧੇ ਫੰਦੇ ਉਣਾਂਗੇ। 1 2 ਹੁਣ ਜਿਹੜੇ ਆਪਣੇ ਇੱਥੇ 2 ਫੰਦੇ ਘਟ ਗਏ ਆ ਉਹ ਇੱਕ ਇੱਥੇ ਜਾਲੀ ਪੈ ਗਈ, ਇੱਕ ਆਪਣੀ ਇੱਥੇ ਜਾਲੀ ਪੈ ਗਈ, ਆਪਣੇ ਫੰਦੇ ਬਰਾਬਰ ਹੋ ਗਏ। ਹੁਣ ਅੱਗੇ ਆਪਾਂ 9 ਫੰਦੇ ਸਿੱਧੇ ਉਣਾਂਗੇ। 1 2 3 4 5 6 7 8 9 ਫੰਦੇ ਸਿੱਧੇ ਹੋਣੇ। ਹੁਣ ਫਿਰ ਧਾਗਾ ਆਪਾਂ ਪਿੱਛੇ ਰੱਖਾਂਗੇ, ਅੱਗੇ ਨੂੰ ਉਲਟੇ 3 ਫੰਦੇ ਉਣਾਂਗੇ। 1 2 3 ਇੱਥੇ ਫੇਰ ਹੁਣ ਆਪਾਂ 3 ਫੰਦਿਆਂ ਦਾ 1 ਫੰਦਾ ਕਰਨਾ ਵਾ। ਇਸ ਤਰ੍ਹਾਂ 2 ਫੰਦੇ ਸਿਲਾਈ ਤੇ ਉਲਟਾ ਲਏ। ਆ ਫੰਦਾ ਇੱਕ ਉਣ ਕੇ ਇਹਨਾਂ ਨੂੰ ਇਹਦੇ ਉੱਤੋਂ ਦੀ ਉਲਟਾ ਦਾਂਗੇ। ਇਸ ਤਰੀਕੇ 3 ਫੰਦੇ ਉਲਟੇ ਉਣੇ। 1 2 3 ਧਾਗਾ ਆਪਾਂ ਅੱਗੇ ਰੱਖਿਆ, ਲਾਸਟ ਦੇ 2 ਫੰਦੇ ਆਪਾਂ ਸਿੱਧੇ ਉਣਤੇ। ਉਲਟੀ ਸਿਲਾਈ ਜਿਹੜੀ ਆਪਾਂ ਪੂਰੇ ਡਿਜ਼ਾਈਨ ਦੇ ਵਿੱਚ ਉਲਟੀ ਪਲੇਨ ਬਣਾਵਾਂਗੇ। ਆ ਵੇਖੋ ਵਾਲਾ ਵਾਲਾ ਫੰਦਾ ਵੀ ਆਪਾਂ ਇਸ ਤਰ੍ਹਾਂ ਉਣ ਲਾਂਗੇ। ਪਲਾਈ ਵਾਲੀ ਜਿਹੜੀ ਉੱਨ ਇਹਨੂੰ ਬੜਾ ਧਿਆਨ ਨਾਲ ਉਣਨ ਦੀ ਲੋੜ ਆ ਤਾਂ ਕਿ ਇਹਦਾ ਕੋਈ ਤੰਦ ਰਹਿ ਨਾ ਜਾਵੇ। ਹੁਣ ਮੈਂ ਸਿੱਧੀ ਸਿਲਾਈ ਤੇ ਆ ਗਈ, ਆਪਣੀਆਂ 2 ਸਿਲਾਈਆਂ ਚੜ ਗਈਆਂ। ਹੁਣ ਆਪਾਂ ਤੀਸਰੀ ਸਿਲਾਈ ਤੇ ਆ ਗਏ ਡਿਜ਼ਾਈਨ ਦੀ। ਪਹਿਲੇ 2 ਫੰਦੇ ਆਪਾਂ ਸਿੱਧੇ ਉਣਾਂਗੇ। ਹੁਣ ਇੱਕ ਆ ਜਿਹੜਾ ਆਪਣੇ ਕੋਲ ਜਾਲੀ ਵਾਲਾ ਫੰਦਾ ਸੀ ਇਹ ਵੀ ਆਪਣਾ ਸਿੱਧਾ ਹੋ ਗਿਆ। ਇੱਥੇ ਹੁਣ ਆਪਣੇ ਕੋਲ 3 ਫੰਦੇ ਸਿੱਧੇ ਹੋ ਗਏ। ਇੱਥੇ ਹੁਣ ਆਪਣੇ 2 ਫੰਦੇ ਉਲਟੇ ਆਉਣਗੇ। ਅੱਗੇ ਧਾਗਾ ਪਿੱਛੇ ਰੱਖਾਂਗੇ, ਅੱਗੇ ਨੂੰ ਆਪਾਂ 2 ਫੰਦੇ ਉਲਟੇ ਉਣਾਂਗੇ। ਧਾਗਾ ਪਿੱਛੇ ਕਰਕੇ ਆ 3 ਫੰਦਿਆਂ ਦਾ 1 ਫੰਦਾ, ਇੱਕ ਸੈਂਟਰ ਵਾਲਾ, ਇੱਕ ਆਪਾਂ ਇੱਧਰੋਂ ਲਵਾਂਗੇ, ਇੱਕ ਇੱਧਰੋਂ ਲਵਾਂਗੇ। 3 ਫੰਦਿਆਂ ਦਾ ਆਪਾਂ 1 ਫੰਦਾ ਕਰ ਦਾਂਗੇ। ਜਿਹੜੇ ਉਲਟੇ ਫੰਦੇ ਉਹ ਆਪਣੇ ਘਟਦੇ ਜਾਣੇ ਆ, ਪਲੇਨ ਫੰਦੇ ਆਪਣੇ ਜਿਹੜੇ ਵੱਧਦੇ ਜਾਣੇ ਆ। ਇਸ ਤਰ੍ਹਾਂ ਹੁਣ ਫਿਰ 2 ਫੰਦੇ ਉਲਟੇ, ਧਾਗਾ ਆਪਾਂ ਅੱਗੇ ਰੱਖਾਂਗੇ। ਅੱਗੇ ਇੱਥੇ ਆਪਾਂ 9 ਫੰਦੇ ਉਣੇ ਸੀ, ਹੁਣ ਆਪਣੇ 11 ਫੰਦੇ ਹੋ ਜਾਣੇ। 1 ਫੰਦਾ ਆਪਣਾ ਜਾਲੀ ਦਾ ਇੱਧਰ ਵਧਿਆ, ਇੱਕ ਇੱਧਰ ਵਧਿਆ। 1 2 3
4 5 6 7 8 9 10 11। फिर सेम उसी तरह ਆਪਾਂ रिपीट करांगे। धागा पिछे रख के 2 फंदे उल्टे, धागा पिछे करके इत्थे 3 फंदियां दा आपां 1 फंदा करांगे। फिर धागा अगे करके 2 फंदे उल्टे। हुण धागा आपां अगे ही रखांगे, पिछे नूं आपां जाली बनावांगे। इत्थे हुण अपने 3 फंदे आ गए। उल्टी सिलाई मैं फिर उल्टी प्लेन बनाऊंगी। हुण आपां फिर सीधी सिलाई ते आ गए। 4 सिलाइयां अपनियां चढ़ गईयां। हुण आपां 5वीं सिलाई ते आ गए हैं। 1 2 फंदे सीधे आए। हुण 3 फंदे 2 फंदे अपने आ सीधे आ जाने हैं। एक आ जाली वाला, एक आ जाली वाला। हुण 4 फंदे इत्थे अपने को सीधे हो गए। धागा आपां पिछे रखांगे। हुण उल्टा अपने कोल 1 फंदा रह जाऊगा। धागा पिछे करके इत्थे 3 फंदियां दा 1 फंदा, फिर धागा अगे करके 1 फंदा उल्टा। हुण धागा आपां अगे रखांगे। हुण इत्थे आपां 13 फंदे अपने सीधे आ जाने। 2 3 4 5 6 7 8 9 10 11 12 13 13 फंदे सीधे आ गए। धागा आपां पिछे रखना वा, 1 फंदा उल्टा, फिर धागा पिछे करके इत्थे 3 फंदियां दा 1 फंदा। हुण धागा अगे करके 1 फंदा उल्टा, धागा आपां अगे रखांगे। आ फंदे आपां सीधे होणांगे। 1 2 3 4। उल्टी सिलाई जिहड़ी मैं उल्टी प्लेन बनाऊंगी। हुण आपां 7वीं सिलाई ते आ गए डिजाइन दी। 1 2 3 4। इत्थे अपने 5 फंदे सीधे हो गए। 2 फंदे अपने सीधे आने ही, जिहड़े आपां थल्लियों 2 फंदे शुरू कीते। 3 फंदे अपने जालियां वाले हो गए। हुण धागा आपां पिछे नूं रखांगे। धागा अगे करके फिर हुण अपनी जाली पैनी है। हुण इत्थे अपने कोल उल्टा फंदा कोई नहीं रहना। धागा आपां अगे कर लिया। इस तरह 3 फंदियां दा आपां 1 फंदा कर दांगे। इत्थे अपनी जाली बन गई। आ वेखो, हुण धागा आपां फिर अगे करके आ सीधे फंदे बनांगे। हुण इत्थे अपने 15 फंदे सीधे होने। 2 3 4 5 6 7 8 9 10 11 12 13 14 15 फंदे अपने कोल सीधे आ गए। विच आ वेखो, आ फंदे अपने घटदे गए, सीधे फंदे अपने वधदे गए। हुण फिर धागा अगे करके आपां 3 फंदियां दा 1 फंदा करांगे। 2 फंदे पहलां सिलाई ते ला ले। इन्हां दोआं नूं तीजे दे उत्तों दी उल्टाता। फिर धागा अगे करके लास्ट दे फंदे आपां सीधे होण लांगे। उल्टी सिलाई मैं फिर पूरी उल्टी प्लेन बनाऊंगी। हुण आ वेखो, आ अपना जिहड़ा पत्ता है पूरा हो गया। हुण आपां इत्थे सेंटर च पत्ता शुरू करांगे। वो भी मैं तुहानूं शुरू करना दसदी हां। इत्थे हुण आपां शुरू च आपां 2 फंदे सीधे रखे ही। 2 फंदे अपने ये सीधे आ गए। अगे आ जिहड़े डिजाइन दे 9 फंदे, इन्हां नूं आपां सीधे होणांगे। 1 2 3 4 5 6 7 8 9 9 फंदे बने गए। हुण आ जिहड़े सेंटर वाले 9 फंदे, इन्हां दे अपना डिजाइन शुरू हो जाना।
ਧਾਗਾ ਆਪਾਂ ਪਿੱਛੇ ਰੱਖ ਕੇ ਅੱਗੇ ਨੂੰ 3 ਫੰਦੇ ਉਲਟੇ ਉਣਾਂਗੇ 1 2 3 ਧਾਗਾ ਪਿੱਛੇ ਕਰਕੇ ਇਸ ਤਰ੍ਹਾਂ 2 ਫੰਦੇ ਉਲਟਾ ਖਾਲੀ ਲਾ ਲੇ ਇੱਕ ਫੰਦਾ ਉਣ ਕੇ ਆ ਜਿਹੜੇ ਖਾਲੀ ਉਤਾਰੇ ਆਪਾਂ ਇਹਨਾਂ ਦੇ ਉੱਤੋਂ ਦੀ ਉਲਟਾ ਦਾਂਗੇ 3 ਫੰਦਿਆਂ ਦਾ ਇੱਕ ਫੰਦਾ ਹੋ ਗਿਆ ਫਿਰ ਹੁਣ ਧਾਗਾ ਅੱਗੇ ਕਰਕੇ 2 3 ਧਾਗਾ ਆਪਾਂ ਅੱਗੇ ਰੱਖਾਂਗੇ ਇੱਥੇ ਆਪਾਂ ਜਾਲੀ ਪਾ ਦਾਂਗੇ ਆ ਲਾਸਟ ਦੇ ਫੰਦੇ ਆਪਣੇ ਜਿਹੜੇ ਸਾਰੇ ਪਲੇਨ ਆ ਜਾਣਗੇ ਇਸ ਤਰੀਕੇ ਆਪਣਾ ਇਹ ਡਿਜ਼ਾਈਨ ਜਿਹੜਾ ਸ਼ੁਰੂ ਹੋ ਗਿਆ ਸੇਮ ਹੁਣ ਇਸੇ ਤਰ੍ਹਾਂ ਜਿੱਦਾਂ ਆਪਾਂ 8 ਸਲਾਈਆਂ ਦੇ ਵਿੱਚ ਆਪਾਂ ਡਿਜ਼ਾਈਨ ਪੂਰਾ ਕੀਤਾ ਉਦਾਂ ਹੀ ਇਹ 8 ਸਲਾਈਆਂ ਦੇ ਵਿੱਚ ਆਪਾਂ ਡਿਜ਼ਾਈਨ ਜਿਹੜਾ ਪੂਰਾ ਕਰਾਂਗੇ ਹੁਣ ਆਪਾਂ ਦੂਜੀ ਸਲਾਈ ਤੇ ਆ ਗਏ 1 2 ਫੰਦੇ ਆਪਾਂ ਸਿੱਧੇ ਉੰਨੇ ਹੀ ਹੁਣ 1 2 3 4 5 6 7 8 9 ਤੇ ਇੱਕ ਆ ਜਿਹੜਾ ਆਪਣਾ ਫੰਦਾ 10 ਫਿਰ ਧਾਗਾ ਆਪਾਂ ਪਿੱਛੇ ਰੱਖ ਕੇ 2 ਫੰਦੇ ਉਲਟੇ ਬਣਾਵਾਂਗੇ ਧਾਗਾ ਪਿੱਛੇ ਕਰਕੇ ਇੱਥੇ 3 ਫੰਦਿਆਂ ਦਾ ਇੱਕ ਫੰਦਾ ਕਰਾਂਗੇ ਇਸ ਤਰੀਕੇ ਹੁਣ ਫਿਰ ਅੱਗੇ ਧਾਗਾ ਕਰਕੇ 2 ਫੰਦੇ ਉਲਟੇ ਇੱਥੇ ਆਪਾਂ ਜਾਲੀ ਪਾ ਕੇ ਲਾਸਟ ਦੇ ਫੰਦੇ ਸਾਰੇ ਸਿੱਧੇ ਬਣਾਵਾਂਗੇ ਉਲਟੀ ਸਲਾਈ ਫਿਰ ਮੈਂ ਉਲਟੀ ਪਲੇਨ ਬਣਾਉਂਗੀ ਆ ਮੈਂ ਸਾਰੇ ਫੰਦੇ ਸਿੱਧੇ ਉਣ ਲਏ ਆ ਹੁਣ ਧਾਗਾ ਆਪਾਂ ਪਿੱਛੇ ਰੱਖ ਕੇ ਇੱਥੇ ਇੱਕ ਫੰਦਾ ਉਲਟਾ ਉਣਾਂਗੇ ਫਿਰ ਧਾਗਾ ਪਿੱਛੇ ਕਰਕੇ 2 ਫੰਦਿਆਂ ਦਾ 3 ਫੰਦਿਆਂ ਦਾ ਇੱਕ ਫੰਦਾ ਕਰਾਂਗੇ ਆਪਾਂ ਇੱਕ ਫੰਦਾ ਉਲਟਾ ਇੱਥੇ ਜਾਲੀ ਪਾ ਕੇ ਫਿਰ ਸਾਰੇ ਫੰਦੇ ਸਿੱਧੇ ਉਣਾਂਗੇ ਲਾਸਟ ਦੇ ਹੁਣ ਡਿਜ਼ਾਈਨ ਦੀ ਆਪਾਂ ਲਾਸਟ ਸਲਾਈ ਤੇ ਆ ਗਏ ਆ ਤਿੰਨ ਫੰਦਿਆਂ ਦਾ ਇੱਕ ਫੰਦਾ ਕਰਾਂਗੇ ਇੱਥੇ ਹੁਣ ਆਪਾਂ ਧਾਗਾ ਅੱਗੇ ਕਰਕੇ ਫਿਰ ਧਾਗਾ ਅੱਗੇ ਕਰਕੇ ਇੱਥੇ ਆਪਾਂ ਜਾਲੀ ਪਾ ਕੇ ਲਾਸਟ ਦੇ ਸਾਰੇ ਫੰਦੇ ਆਪਾਂ ਸਿੱਧੇ ਹੁੰਦਾਂਗੇ ਇਹ 16 ਸਲਾਈਆਂ ਦਾ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਇਹੀ 16 ਸਲਾਈਆਂ ਨੂੰ ਆਪਾਂ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਵਾਂਗੇ ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰਿਓ ਤਾਂ ਕਿ ਮੈਂ ਇਸ ਤਰ੍ਹਾਂ ਨਵੇਂ-ਨਵੇਂ ਡਿਜ਼ਾਈਨ ਤੁਹਾਨੂੰ ਦਿਖਾਉਂਦੀ ਰਵਾਂ